रांझा रांझा मेरा मुर्शद रांझा, रांझा रांझा मेरा मुर्शद रांझा। ओ नरब दी रहमत पावे, ओ नरब दी रहमत पावे जो मुर्शद तो बांझा। रांझा रांझा मेरा मुर्शद रांझा, रांझा रांझा मेरा मुर्शद रांझा। मुर्शद मुर्शद कर दीनी मैं उस मुर्शद दी होई, मुर्शद मेरे लूनू बसिया जग दी खबर न कोई। मुर्शद मुर्शद कर दीनी मैं उस मुर्शद दी होई, मुर्शद मेरे लूनू बसिया जग दी खबर न कोई। रब मुर्शद बिच फर्क न कोई, रब मुर्शद बिच फर्क न कोई रूप दोहां दा सांझा। रांझा रांझा मेरा मुर्शद रांझा, रांझा रांझा मेरा मुर्शद रांझा। भुल्ले नचने दा दस की सबब हो गया जदों यार राजी होया राजी रब हो गया। भुल्ले नचने दा दस की सबब हो गया जदों यार राजी होया राजी रब हो गया। मक्के जाके देखिया इट्टा गंगा जाके पानी, गंगा जाके पानी जिना नु मुर्शद पूरे मिल गए मुक गई आनी जानी, मुक गई आनी जानी। मक्के जाके देखिया इट्टा गंगा जाके पानी जिना नु मुर्शद पूरे मिल गए मुक गई आनी जानी। इश्क दी अख नाल जो भी देखे, इश्क दी अख नाल जो भी देखे रब मुर्शद चो पांदा। रांझा रांझा मेरा मुर्शद रांझा, रांझा रांझा मेरा मुर्शद रांझा। करे मेरा मुर्शद ए उसदी बड़ियाई, उसदी बड़ियाई जिस दे दिल विच इश्क हकीकी उसते रहमत शाई, उसते रहमत शाई। नीचों ऊंच करे मेरा मुर्शद ए उसदी बड़ियाई, जिस दे दिल विच इश्क हकीकी उसते रहमत शाई। मुर्शद दे कदमी लगया, जो मुर्शद दे कदमी लगया कख तो लख हो जांदा। रांझा रांझा मेरा मुर्शद रांझा, रांझा रांझा मेरा मुर्शद रांझा। इक दिल इक जान दित्ती इक नू यार बना ले, इक नू यार बना ले। इक दा हो जाए ता मुल पैना दूई दिलों गवाले, दूई दिलों गवाले। इक तन इक दिल इक जान दित्ती इक नू यार बना ले, इक दा हो जाए ता मुल पैना दूई दिलों गवाले। उस मालिक दा हो जावे जो जिन्होंने प्रसाद मिल गया छक लो। होर दसो सारे ठीक हो तुसी? बहुत खुशी की गल है क्योंकि इन्ने दिन बाद तुहानू सारे नू देख के बड़ा दिल खुश होया। और भैया लागे लागे नू होए थोड़े प्रसाद दे। दोबारा गल करते क्योंकि पहला तो बैठे थे। और सारे ठीक हो? चलो तो अज के पवित्र दिन दिया बहुत बहुत बधाइया, बहुत बहुत मुबारक। और जिदा ही दसिया कि इन्ने दिन बाद तुहानू सारे नू देख के मिल के साडा दिल बहुत खुश होया क्योंकि अज वैसे भी संगरान का दिन है। और गुरबाणी च एक लाइन आती है बड़ी प्यारी अज के दिन नू लैके कि माघ मंजन संघ साधुआं धूड़ी कर इशनान।
ਇਹ ਉਟਾਈ ਮੈਂ ਇਹ ਮਾਘੀ ਦਾ ਦਿਨ ਜਿਹੜਾ ਹੁੰਦਾ ਨਾ ਇਹ ਬੜਾ ਖਾਸ ਦਿਨ ਮੰਨਿਆ ਗਿਆ ਹੈ। ਇਸ ਦਿਨ ਸੁਬਹਾ ਸਵੇਰੇ ਆ ਕੇ ਕਹਿੰਦੇ ਸੰਤਾਂ ਗੁਰੂਆਂ ਰਹਿਬਰਾਂ ਦੇ ਦਰਬਾਰ 'ਤੇ ਪਵਿੱਤਰ ਅਸਥਾਨ 'ਤੇ ਇਨਸਾਨ ਅਗਰ ਸਜਦਾ ਕਰੇ ਮੱਥਾ ਟੇਕੇ ਦਰਸ਼ਨ ਕਰੇ ਤਾਂ ਫਿਰ ਇਹ ਦਿਨ ਜਿੱਦਾਂ ਹੀ ਦੱਸੀਦਾ ਕਿ ਜੀਵਨ ਦੇ ਵਿੱਚ ਕੁਛ ਦਿਨ ਕੁਛ ਘੜੀਆਂ ਦੀ ਬੜੀ ਖਾਸ ਅਹਿਮੀਅਤ ਮੰਨੀ ਗਈ ਹੈ। ਜਿੱਦਾਂ ਇੱਕ ਟਾਈਮ ਆਉਂਦਾ ਫਸਲ ਬੀਜਣ ਦਾ, ਅਗਰ ਉਹ ਸਹੀ ਟਾਈਮ ਨਾਲ ਬੀਜਿਆ ਜਾਵੇ ਤਾਂ ਇਨਸਾਨ ਨੂੰ ਬੜੀ ਅੱਛੀ ਫਸਲ ਪ੍ਰਾਪਤ ਹੁੰਦੀ ਹੈ। ਤਾਂ ਅਗਰ ਉਹ ਟਾਈਮ ਲੰਘ ਜਾਵੇ ਫਿਰ ਇਨਸਾਨ ਬੀਜ ਬੋਵੇ ਤਾਂ ਫਿਰ ਇਨਸਾਨ ਨੂੰ ਉਹ ਲਾਭ ਨਹੀਂ ਹੋ ਸਕਦਾ ਜੋ ਸਹੀ ਸਮੇਂ ਬੀਜ ਬੋਣ ਦਾ ਲਾਭ ਹੁੰਦਾ ਹੈ। ਇਸ ਲਈ ਅੱਜ ਤੁਸੀਂ ਵੀ ਇਹ ਸਮਝ ਲਓ ਕਿ ਸਹੀ ਸਮੇਂ ਤੁਸੀਂ ਮਾਲਕ ਦੇ ਚਰਨਾਂ 'ਚ ਆ ਕੇ ਪ੍ਰਸ਼ਾਦ ਵੀ ਲੈ ਲਿਆ, ਦਰਸ਼ਨ ਵੀ ਕਰ ਲਏ, ਮੱਥਾ ਵੀ ਟੇਕ ਚੱਲਿਓ, ਅਤੇ ਇਹ ਜਿਹੜਾ ਸਹੀ ਸਮੇਂ ਤੁਸੀਂ ਬੀਜ ਬੀਜਿਆ ਹੈ ਨਾ ਅੱਛਾਈ ਦਾ ਨੇਕੀ ਦਾ, ਮਾਲਕ ਨੇ ਤਾਂ ਬਹੁਤ ਬੜਾ ਫਲ ਦੇਣਾ ਤੁਹਾਨੂੰ ਸਾਰਿਆਂ ਨੂੰ। ਸੋ ਆਉਣ ਵਾਲਾ ਸਮਾਂ ਤੁਹਾਡੇ ਸਾਰਿਆਂ ਵਾਸਤੇ ਖੁਸ਼ੀਆਂ, ਕਾਮਯਾਬੀ, ਸਫਲਤਾ ਭਰਿਆ ਹੋਵੇ। ਮਾਲਕ ਦੀ ਰਹਿਮਤ, ਮਾਲਕ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਨਾਲ ਹੈ। ਬਸ ਅੱਜ ਤੁਹਾਨੂੰ ਪਤਾ ਹੀ ਹੈ ਸਤਸੰਗ ਵੀ ਹੈ, ਇਸ ਕਰਕੇ ਕੱਲ੍ਹ ਵੀ ਸਤਸੰਗ ਹੈ। ਕੱਲ੍ਹ ਵੀ ਸਰੂ ਸਾਂਝਾ ਸਤਸੰਗ ਹੈ, ਸ਼ਾਬਦੀ ਤੁਹਾਡੇ ਨਜ਼ਦੀਕ ਹੀ ਪੈਂਦਾ ਹੈ, ਔਰ ਅੱਜ ਵੀ ਕੋਈ ਜ਼ਿਆਦਾ ਦੂਰ ਨਹੀਂ ਹੈ। ਇਸ ਲਈ ਜਿਹੜੇ ਸਤਸੰਗ ਦਾ ਆਨੰਦ ਲੈ ਸਕਦੇ ਹੋ ਕੋਸ਼ਿਸ਼ ਕਰੋ ਅੱਜ ਨੰਦਨ ਬਜਵਾੜੇ ਦੇ ਬਿਲਕੁਲ ਨਾਲ ਹੀ ਹੈ, ਬਜਵਾੜਾ ਜਾਣੀ ਹੁਸ਼ਿਆਰਪੁਰ 'ਚ ਹੀ ਪੈ ਜਾਂਦਾ ਹੈ। ਕੋਸ਼ਿਸ਼ ਕਰੀਏ ਕਿ ਅੱਜ ਦੇ ਸਤਸੰਗ ਦਾ ਪੂਰਾ ਪੂਰਾ ਆਨੰਦ ਲਈਏ, ਕਿਉਂਕਿ ਇੰਨੇ ਦਿਨਾਂ ਬਾਅਦ ਸਮਝ ਲਓ ਕਿ 13-14 ਦਿਨਾਂ ਬਾਅਦ ਸਤਸੰਗ ਦਾ ਆਨੰਦ ਮਿਲਣਾ। 2 ਤਰੀਕ ਨੂੰ ਸਤਸੰਗ 'ਚ ਸਾਰੇ ਇਕੱਠੇ 11ਵੀਂ ਵਾਲੇ ਦਿਨ ਬੈਠੇ, ਪਹਿਲੀ ਤਰੀਕ ਨੂੰ ਬੈਠੇ ਸੀ, ਦੋ ਨੂੰ ਫਿਰ ਚਲੇ ਗਏ ਸੀ ਅਸੀਂ, ਔਰ 2 ਤੋਂ ਬਾਅਦ ਅੱਜ 14 ਤਰੀਕ ਅੱਜ ਇਹ ਸਤਸੰਗ ਦਾ ਆਨੰਦ ਲੈਣਾ ਹੈ। ਸੋ ਜਿਹੜੇ ਜੀ ਪਹੁੰਚ ਸਕਦੇ ਪਹੁੰਚੋ, ਔਰ ਬਹਿ ਕੇ ਪੂਰਾ ਪੂਰਾ ਆਨੰਦ ਲਈਏ। ਫਿਰ ਬਾਕੀ ਖੁਸ਼ ਰਹਿਣਾ ਹਮੇਸ਼ਾ, ਹਰ ਕਦਮ 'ਤੇ ਹਰ ਪਲ, ਜਦ ਮੇਰਾ ਮਾਲਕ ਮੇਰੇ ਸਾਥ ਹੈ ਕਾਹਦੀ ਚਿੰਤਾ, ਕਾਹਦਾ ਡਰ, ਕਾਹਦੀ ਫਿਕਰ। ਇਹ ਤਾਂ ਜੀਵਨ 'ਚ ਆਨੰਦ ਲੈਣਾ ਹੈ, ਕਿਉਂਕਿ ਆਨੰਦ ਲੈਣ ਆਏ ਹਾਂ, ਇਸ ਲਈ ਆਨੰਦ ਲਓ ਹਰ ਪਲ ਹਰ ਘੜੀ। ਅਸੀਂ ਆਪਣੇ ਆਨੰਦ ਦੇ ਲੈਵਲ ਨੂੰ ਵਧਾਉਣ ਆਏ ਹਾਂ, ਸਮੇਂ ਦਿਓ ਪਲੀਜ਼। ਅਗਰ ਦੇਖਿਆ ਜਾਵੇ ਤਾਂ ਅਸੀਂ ਦੁਨੀਆ 'ਤੇ ਕੁਛ ਗੁਆਉਣ ਨਹੀਂ ਬਲਕਿ ਆਪਣੇ ਆਪ ਨੂੰ ਕੁਛ ਬਣਾਉਣ ਆਏ ਹਾਂ, ਕਿਉਂਕਿ ਗੁਆ ਤਾਂ ਇਨਸਾਨ ਕੁਛ ਸਕਦਾ ਹੀ ਨਹੀਂ। ਅਤੇ ਜੇ ਇਨਸਾਨ ਸੋਚਦਾ ਹੈ ਕਿ ਮੇਰੀ ਆਹ ਚੀਜ਼ ਚਲੀ ਗਈ, ਗੁਆ ਕੁਛ ਨਹੀਂ ਰਹੇ ਹੋ। ਅਗਰ ਤੁਸੀਂ ਦੇਖੋ ਬਚਪਨ 'ਚ ਜਦੋਂ ਤੁਸੀਂ ਜਨਮ ਲਿਆ ਸੀ ਤਾਂ ਕੁਛ ਜੋ ਤੁਸੀਂ ਲੈ ਕੇ ਆਏ ਸੀ ਉਹ ਤੋਂ ਜ਼ਿਆਦਾ ਕੁਛ ਗੁਆ ਹੀ ਨਹੀਂ ਸਕਦੇ। ਜੇ ਤੁਹਾਡੇ ਕੱਪੜੇ ਵੀ ਕੋਈ ਲਾ ਲਵੇ ਨਾ ਤਾਂ ਵੀ ਤੁਸੀਂ ਕੁਛ ਗੁਆਇਆ ਨਹੀਂ, ਕਿਉਂਕਿ ਤੁਸੀਂ ਕੱਪੜਾ ਵੀ ਨਾਲ ਲੈ ਕੇ ਨਹੀਂ ਆਏ ਸੀ। ਬਲਕਿ ਇੱਥੇ ਅਸੀਂ ਗੁਆਉਣ ਨਹੀਂ ਆਉਂਦੇ, ਇੱਥੇ ਅਸੀਂ ਆਪਣੇ ਆਪ ਨੂੰ ਸੰਪੂਰਨ ਬਣਾਉਣ ਆਉਂਦੇ ਹਾਂ, ਆਪਣੇ ਆਪ ਨੂੰ ਵਧਾਉਣ ਆਉਂਦੇ ਹਾਂ। ਪਰ ਇਨਸਾਨ ਹੈ ਕਿ ਉਹਨੇ ਆਪਣੀ ਸੋਚ ਨੂੰ, ਆਪਣੀ ਸੁਰਤੀ ਨੂੰ ਸਿਰਫ ਪਦਾਰਥਾਂ ਨਾਲ ਹੀ ਜੋੜ ਕੇ ਰੱਖਿਆ। ਇਸ ਦੇ ਜਿੱਦਾਂ ਜਿੱਦਾਂ ਪਦਾਰਥ ਘੱਟਦੇ ਉਹਨੂੰ ਲੱਗਦਾ ਮੇਰਾ ਕੁਛ ਘੱਟ ਰਿਹਾ ਹੈ, ਹਾਲਾਂਕਿ ਤੁਸੀਂ ਘੱਟ ਸਕਦੇ ਹੀ ਨਹੀਂ ਹੋ। ਅਗਰ ਤੁਸੀਂ ਮਿਹਨਤ ਕਰੋ ਵੱਧ ਸਕਦੇ ਹੋ, ਤੁਸੀਂ ਸੰਪੂਰਨ ਹੋਣ ਆਏ ਹੋ, ਇਸ ਕਰਕੇ ਸੰਪੂਰਨ ਹੋ ਕੇ ਜਾਣਾ ਹੈ। ਸੋ ਆਪਣੇ ਆਪ ਨੂੰ ਪੂਰਨ ਬਣਾਉਣ ਵੱਲ ਧਿਆਨ ਦੇਈਏ ਕਿ ਕਿੱਦਾਂ ਮੈਂ ਹੋਰ ਬਿਹਤਰ ਹੋ ਸਕਦਾ ਹਾਂ, ਕਿੱਦਾਂ ਮੈਂ ਹੋਰ ਅੱਛਾ ਹੋ ਸਕਦਾ ਹਾਂ, ਕਿੱਦਾਂ ਮੈਂ ਆਪਣੀ ਖੁਸ਼ੀ ਦੇ ਪਲ ਨੂੰ, ਆਪਣੇ ਆਨੰਦ ਦੇ ਪਲ ਨੂੰ ਹੋਰ ਵਧਾ ਸਕਦਾ ਹਾਂ। ਇਸ ਲਈ ਧਿਆਨ ਹਮੇਸ਼ਾ ਵਾਧਿਆ ਰੱਖੋ, ਸੰਪੂਰਨਤਾ ਵੱਲ ਰੱਖੋ। ਬਾਕੀ ਜਿੱਦਾਂ ਦੱਸਿਆ ਕਿ ਘਾਟਾ ਤਾਂ ਹੋ ਹੀ ਨਹੀਂ ਸਕਦਾ, ਕਿਉਂਕਿ ਜੋ ਪਰਮਾਤਮਾ ਜੋ ਪ੍ਰਭੂ ਸਾਨੂੰ ਦੇ ਕੇ ਭੇਜਦਾ ਨਾ, ਉਹ ਸਾਨੂੰ ਕੁਛ ਇੱਦਾਂ ਚੀਜ਼ ਦਿੰਦੇ ਨਹੀਂ ਕਿ ਅਸੀਂ ਘੱਟ ਸਕੀਏ, ਸਮਝਦੇ ਹੋ ਆਪਣੇ। ਇਸ ਲਈ ਸਾਡੇ ਜੀਵਨ 'ਚ ਹਮੇਸ਼ਾ ਫਿਰ ਕਹਾਂਗੇ ਵਾਧਾ ਹੀ ਵਾਧਾ ਹੈ। ਇਸ ਲਈ ਆਪਣੀ ਨਜ਼ਰ ਨੂੰ ਉੱਧਰ ਰੱਖੋ ਕਿ ਮੈਨੂੰ ਦੇਣ ਵਾਲਾ ਮੇਰਾ ਦਾਤਾ ਮੇਰੇ, ਅਤੇ ਮੈਨੂੰ ਘਾਟਾ ਕੀ ਹੋ ਸਕਦਾ ਹੈ, ਘਾਟਾ ਤਾਂ ਹੈ ਹੀ ਨਹੀਂ, ਹਰ ਪਾਸੇ ਵਾਧਾ ਹੀ ਵਾਧਾ ਹੈ। ਸੋ ਇਸ ਵਿਸ਼ਵਾਸ ਨਾਲ ਕਦਮ ਵਧਾਈਏ ਕਿ ਆਉਣ ਵਾਲਾ ਹਰ ਪਲ ਸਾਡੇ ਵਾਸਤੇ ਖੁਸ਼ੀਆਂ, ਕਾਮਯਾਬੀ, ਸਫਲਤਾ ਭਰਿਆ ਹੋਏਗਾ, ਕਿਉਂਕਿ ਕਾਮਯਾਬੀ, ਸਫਲਤਾ, ਖੁਸ਼ੀਆਂ ਦੇਣ ਵਾਲਾ ਮੇਰਾ ਮਾਲਕ ਮੇਰੇ ਨਾਲ। ਇਸ ਲਈ ਇਸ ਭਾਵਨਾ ਨਾਲ ਚੱਲੀਏ ਤਾਂ ਕਿ ਜਿਸ ਤਰ੍ਹਾਂ ਵੀ ਕਦਮ ਵਧੇ ਤੁਸੀਂ ਆਪ ਹੀ ਦੇਖਦੇ ਚਲੇ ਜਾਓਗੇ ਕਿ ਖੁਸ਼ੀਆਂ, ਕਾਮਯਾਬੀ ਹਰ ਕਦਮ 'ਤੇ ਤੁਹਾਡਾ ਸਾਥ ਦੇ ਰਹੀ ਹੈ। ਕਿਉਂਕਿ ਜਿੱਦਾਂ ਦੀ ਇਨਸਾਨ ਦੀ ਸੋਚ ਹੁੰਦੀ ਹੈ, ਜਿੱਦਾਂ ਦੇ ਇਨਸਾਨ ਦੇ ਭਾਵ ਹੁੰਦੇ ਆ, ਇਨਸਾਨ ਨੂੰ ਫਿਰ ਮਾਲਕ ਦਿੰਦਾ ਵੀ ਵੈਸਾ ਹੀ ਹੈ। ਇਸ ਲਈ ਅੱਛੀ ਸੋਚ ਰੱਖੋ, ਅੱਛਾ ਭਾਵ ਰੱਖੋ, ਤਾਂ ਜੀਵਨ 'ਚ ਫਿਰ ਤੁਸੀਂ ਦੇਖੋ ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ। ਚਲੋ ਸਾਡੇ ਕੋਲ ਇੱਕ ਵਾਰ ਫਿਰ ਬਹੁਤ ਬਹੁਤ ਵਧਾਈ ਤੁਹਾਨੂੰ, ਮਾਲਕ ਹਮੇਸ਼ਾ ਤੁਹਾਨੂੰ ਖੁਸ਼ ਰੱਖਣ, ਕਾਮਯਾਬੀ ਦੇਣ, ਸਫਲਤਾ ਦੇਣ, ਤੰਦਰੁਸਤੀ ਦੇਣ, ਸਦਾ ਹੱਸਦੇ ਮੁਸਕੁਰਾਉਂਦੇ ਖੁਸ਼ ਰਹੋ। ਮਾਲਕ ਦੀ ਰਹਿਮਤ, ਸਾਡੀਆਂ ਦੁਆਵਾਂ ਹਮੇਸ਼ਾ ਤੁਹਾਡੇ ਨਾਲ। ਜੈ ਮਾਲਕ। ਕੱਖ ਤੋਂ ਲੱਖ ਹੋ ਜਾਂਦਾ ਰਾਂਝਾ, ਰਾਂਝਾ ਮੇਰਾ ਮੁਰਸ਼ਦ ਰਾਂਝਾ, ਰਾਂਝਾ, ਰਾਂਝਾ ਮੇਰਾ ਮੁਰਸ਼ਦ ਰਾਂਝਾ।
जा दित्ती इक नू यार बना ले, इक नू यार बना ले, इक दा हो जाए ता मुल पैना दूई दिलों गवा ले, दिलों गवा ले, इक तन इक दिल इक जा दित्ती इक नू यार बना ले, इक दा हो जाए ता मुल पैना दूई दिलों।